तो जेकर पहली गल करिए सिख धर्म के नारी को बड़ा सत्कार दिता गया तो नारी का बड़ा आदम दर्जा दिता गया। पर कई बार की होंदा कि जेकर नारी ही अपना नारी होने का गलत फायदा चके तो पागलेपन के दसम पिता श्री गुरु गोबिंद सिंह जी को कहे कि मैं गुरु गोबिंद सिंह जी नाल व्याही हुई हाँ तो मैनू लगता वह नारी नूं आदब ते सत्कार गुरु साहब का भुल गया। पर वह भी वह नारी जिस ते दस्तार बन्नी होवे ते जिहड़ी गुरु साहब के बाणे दे विच कहे कि मैं गुरु साहब नाल व्याही हाँ तो मैनू लगता वह नारी साइको हो गई लगती है। कह रही है बीबी सरबजीत कौर, मैं नाम भी दस दिना कि एक बीबी सरबजीत कौर जो कह रही है कि मैं दसम पिता श्री गुरु गोबिंद सिंह जी नाल व्याही हुई हाँ। जो उस बीबी का पक्ष जलन की कोशिश की तो वह भी दस दें कि जेडे बीबी के हमदर्द से जेडे बीबी के पक्ष के गल्लां करते तो वह गल्लां करते कि तुम असल मसला नहीं सुनिया जी, क्योंकि मतलब बीत्या इतिहास भी गवाह वा तो मौजूदा समा भी गवाह वा कि सिख कौम कि मतलब सत्कार करती है जी। हुण मैं भैन मैं भुल्लड़ कहूँगा इन्हों भैन जी कि भुल्लड़ ने मतलब भुले हुए ने रास्तों रास्ते तो भटके हुए हैं भैन जी ये वो आप देख रेख कर नहीं सकते। वो मैनू कह जाते बाबा जी तुम इतने देख रेख का मतलब भी कोई बजुर्ग बीमार हो गया दवाई दवाती कितने चक के ले जाना वो छड्डन का बस इन्नी देख रेख जी मैं करता उन्होंने मुख्य प्रबंधक का शब्द ने मेरे भाषा चो देख रेख रेटा मैनू अप शब्द बोले है गए उन्होंने को जंगल करती है मैनू कहती है तू जट है। वाहेगुरू जी का खालसा वाहेगुरू जी की फतेह। सब तो जेकर पहली गल करिए सिख धर्म के नारी को बड़ा सत्कार दिता गया तो नारी का बड़ा आदम दर्जा दिता गया। पर कई बार की होंदा कि जेकर नारी ही अपना नारी होने का गलत फायदा चके तो पागलेपन के दसम पिता श्री गुरु गोबिंद सिंह जी को कहे कि मैं गुरु गोबिंद सिंह जी नाल व्याही हुई हाँ तो मैनू लगता वह नारी नूं आदब ते सत्कार गुरु साहब का भुल गया। पर वह भी वह नारी जिस ते दस्तार बन्नी होवे ते जिहड़ी गुरु साहब के बाणे दे विच कहे कि मैं गुरु साहब नाल व्याही हाँ तो मैनू लगता वह नारी साइको हो गई लगती है। एक अजिहा मसला जिला मोगे दे विच तुहानू दस देने कि पहलां तुसीं एक आडियो सुनो जिस दे विच वह नारी कह रही है बीबी सरबजीत कौर, मैं नाम भी दस दिना कि एक बीबी सरबजीत कौर जो कह रही है कि मैं दसम पिता श्री गुरु गोबिंद सिंह जी नाल व्याही हुई हाँ। अते बाद दे विच जदों उस बीबी का पक्ष जलन की कोशिश की तो वह भी दस दें कि जेडे बीबी के हमदर्द से जेडे बीबी के पक्ष के गल्लां करते तो वह गल्लां करते कि तुसीं असल मसला नहीं सुनिया। पर असल मसला असीं सुनिए किवें कि जदों पहलां ही उन्हें मसले से शुरू होने तो पहले ही गुरु साहब का नाम लै दिता। मेरे नाल धन साहब श्री गुरु ग्रंथ साहिब सत्कार कमेटी के प्रधान जसप्रीत सिंह जी ढोलन ने तुहानूं दस दिए कि दरखास्त भी जसप्रीत सिंह ढोलन जी वालों दी गई आ। सब तो पहला नारी के सत्कार की गल करिए सिख धर्म के बाबा जी वाहेगुरू जी का खालसा वाहेगुरू जी का खालसा वाहेगुरू जी की फतेह जी। बाबा जी अगर अगली गल्लां बात करांगे पहला नारी के सत्कार की सिख धर्म की गल करिए। हाँ जी दास गुरु ग्रंथ साहिब सत्कार कमेटी तो लुधियाना बरनाला प्रधान जसप्रीत सिंह जी मेरे नाल ने साढ़े लुधियाना बरनाला तो जथेदार साढ़े सरप्रस्त मोहन सिंह बंशीपुरा जी जी सुखविंदर सिंह राउवाल जी जी साढ़े सत्कारयोग जसविंदर सिंह घोलिया शेर सिंह जी तो अपने सिंह साहब राउके तो जी तो ये मसला हैगा जी कि औरतों का जो सत्कार मतलब सानू गुरु साहब वालों हुक्म है जी कि करना बिना किसी शक तो सिख कौम जिन्ना सत्कार मैनू लगता नहीं कि मतलब सानू कोई प्रूव करने की लौड़ हजे हैगी है जी क्योंकि मतलब बीत्या इतिहास भी गवाह वा तो मौजूदा समा भी गवाह वा कि सिख कौम कि मतलब सत्कार करती है। और जेकर अगली आप गल करिए एक दरखास्त जाती है मानयोग जिला मोगा दे SSP साहब तो हाडे वालों सत्कार कमेटी के वालों वो दरखास्त बारे आप गल करिए। देखो जी वो दरखास्त यह है कि अगर कोई अमृत छक लैंदा जां सिख बने दे सिखी सरूप दे विच आउंदा वा तां उहदा फर्ज बनदा कि अपने दायरे विच रहे ते मतलब अपना लफ्ज लफ्ज बोल संकोच के बोले जां तरीके नाल कोई गल करे जिवें कि सतगुर श्री गुरु ग्रंथ साहिब जी गुरसिखां नूं आपां नूं फरमान करदे ने कि सगल बोलण के माहे विचार जी कुछ भी बोलना उस तो पहला उहदी विचार कर लो जी। सो ये भैन जी जो हैगे ने सरबजीत कौर जी इन्हां ने बड़ा दायरे तो बाहर जाके एक गलत गल बोली जो इन्हां दी वायरल हुई है जी इन्होंने बोलता कि मेरा तो मैं खालसा रूप च हैगी हाँ तो मेरा तो ब्याह होया कल की धर पातशाह पातशाह जी नाल जी
ਹੁਣ ਮੈਂ ਭੈਣ ਨੂੰ ਮੈਂ ਭੁੱਲੜ ਕਹੂੰਗਾ ਇਹਨਾਂ ਨੂੰ ਭੈਣ ਜੀ ਨੂੰ ਕਿ ਭੁੱਲੜ ਨੇ ਮਤਲਬ ਭੁੱਲੇ ਹੋਏ ਨੇ ਰਸਤੇ ਤੋਂ ਭਟਕੇ ਹੋਏ ਨੇ ਭੈਣ ਜੀ ਇਹ ਕਿ ਕੀ ਇਹ ਭੁੱਲ ਗਏ ਨੇ ਕਿ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਾਰੀ ਸਿੱਖ ਕੌਮ ਨੇ ਪਿਤਾ ਦਾ ਦਰਜਾ ਦਿੱਤਾ ਵਾ ਜੀ ਦਸਮੇਸ਼ ਪਿਤਾ ਜੀ ਦਾ ਦਰਜਾ ਸਾਰੀ ਸਿੱਖ ਕੌਮ ਨੇ ਦਿੱਤਾ ਵਾ ਅਤੇ ਮੈਂ ਭੈਣ ਜੀ ਨੂੰ ਸਵਾਲ ਕਰਨਾ ਚਾਹੁੰਦਾ ਕਿ ਮਤਲਬ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਆਪਣੇ ਮੂੰਹ ਦੇ ਵਿੱਚੋਂ ਜੋ ਵੀ ਲਫ਼ਜ਼ ਆਪਣੀ ਮਰਜ਼ੀ ਨਾਲ ਬੋਲੋਗੇ ਅਤੇ ਇੱਕ ਪਲ ਵੀ ਲਈ ਤੁਸੀਂ ਸੋਚੋਗੇ ਨਹੀਂ ਵਿਚਾਰੋਗੇ ਨਹੀਂ ਫਿਰ ਜਦੋਂ ਇਹਨਾਂ ਨੂੰ ਰਾਬਤਾ ਕੀਤਾ ਗਿਆ ਜਥੇਬੰਦੀ ਸਿੰਘਾਂ ਵੱਲੋਂ ਕਿ ਆਓ ਸਾਡੇ ਨਾਲ ਦੱਸੋ ਤੁਸੀਂ ਕੀ ਆਪਣਾ ਕੋਈ ਗਲਤੀ ਦਾ ਅਹਿਸਾਸ ਕਰੋ ਜੀ ਬਿਲਕੁਲ ਨਹੀਂ ਉਸ ਗੱਲ 'ਤੇ ਆਉਂਦੇ ਉਲਟਾ ਬਲਕਿ ਮਤਲਬ ਦੂਸ਼ਣਬਾਜ਼ੀਆਂ ਵੀਡੀਓ ਵਾਇਰਲ ਗਲਤ ਮਲਤ ਲਿਖ ਕੇ ਇਹਨਾਂ ਦੀਆਂ ਸਿੰਘ ਸਾਹਿਬ ਖਾਲਸਾ ਜੀ ਦੀਆਂ ਫੋਟੋਆਂ ਵਾਇਰਲ ਕਰਦੇ ਨੇ ਜਸਵਿੰਦਰ ਸਿੰਘ ਘੋਲੀਆ ਜੀ ਦੀਆਂ ਜੀ ਜੋ ਮਰਜ਼ੀ ਮਤਲਬ ਦੇਖੋ ਹੁਣ ਅਗਰ ਤਾਂ ਭਾਈ ਮੈਂ ਸਾਫ਼ ਜੀ ਗੱਲ ਕਹਾਂ ਕਿ ਹੁੰਦਾ ਕੋਈ ਬੰਦਾ ਕੋਈ ਜੈਂਟਸ ਹੁੰਦਾ ਨਾ ਫਿਰ ਮਤਲਬ ਸਾਡੀ ਜਥੇਬੰਦੀ ਇੰਨੀ ਵੀ ਅਸੀਂ ਨਰਮ ਨਹੀਂ ਹੈਗੇ ਅਸੀਂ ਉਹ ਜੈਂਟਸ ਨਾਲ ਉਹ ਬੰਦੇ ਨਾਲ ਉਸ ਤਰੀਕੇ ਨਾਲ ਨਜਿੱਠ ਲੈਂਦੇ ਉਹਨੂੰ ਵਿੱਚ ਬਿਠਾ ਕੇ ਉਹ ਤੋਂ ਜਵਾਬਦੇਹੀ ਲੈਂਦੇ ਵੀ ਤੂੰ ਹੁੰਦਾ ਕੌਣ ਆ ਮਤਲਬ ਇੱਦਾਂ ਬੋਲਣ ਵਾਲਾ ਪਰ ਇਹ ਭੈਣ ਜੀ ਨੂੰ ਮੈਂ ਹਜੇ ਵੀ ਹੱਥ ਜੋੜ ਕੇ ਕਹਿੰਦਾ ਵੀ ਕਿ ਤੁਹਾਡਾ ਇੱਕ ਔਰਤ ਹੋਣ ਦਾ ਸਤਿਕਾਰ ਆ ਕਿ ਤੁਹਾਨੂੰ ਅਸੀਂ ਇੰਨੀ ਆਜ਼ਾਦੀ ਦੇ ਰਹੇ ਹਾਂ ਹਜੇ ਵੀ ਕਿ ਜੋ ਤੁਸੀਂ ਸਾਡੇ ਜਥੇਬੰਦੀ ਦੇ ਸਤਿਕਾਰਯੋਗ ਇੱਕ ਬਜ਼ੁਰਗ ਸਿੰਘ ਦੇ ਬਰਖਿਲਾਫ਼ ਤੁਸੀਂ ਜੋ ਆਪਣੀ ਮਨ ਮਰਜ਼ੀ ਨਾਲ ਆਏ ਦਿਨ ਬੋਲਦੇ ਜਾ ਰਹੇ ਹੋ ਅਤੇ ਬੋਲਦੇ ਜਾ ਰਹੇ ਹੋ ਕੱਲ੍ਹ ਬੀਤੇ ਦਿਨ ਇਹਨਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਜੀ ਇੱਕ ਬਜ਼ੁਰਗ ਲੇਡੀ ਨੇ ਜੀ ਉਹ ਕਹਿੰਦੇ ਨੇ ਕਿ ਘਰ ਦਾ ਕਬਜ਼ਾ ਕਰ ਲਿਆ ਹੁਣ ਅਸੀਂ ਉਸੇ ਘਰ 'ਚ ਖੜ੍ਹੇ ਹਾਂ ਜੀ ਤੁਹਾਡੇ ਹੱਥ 'ਚ ਨੇ ਵੀਰ ਜੀ ਆ ਡਾਕੂਮੈਂਟ ਮੈਂ ਆਲ ਡਾਕੂਮੈਂਟ ਦੇਖੇ ਨੇ ਇਹਨਾਂ ਦੇ ਵਿੱਚ ਡਾਕੂਮੈਂਟਸ ਦੇ ਵਿੱਚ ਜਮ੍ਹਾਂਬੰਦੀਆਂ ਜੀ ਇੰਤਕਾਲ ਜੀ ਸਾਰੇ ਜੋ ਰਜਿਸਟਰੀ ਪ੍ਰੋਪਰਟੀ ਦੇ ਜੈਨੂਅਨ ਡਾਕੂਮੈਂਟਸ ਹੈਗੇ ਨੇ ਜੀ ਉਹ ਇਹਨਾਂ ਨੇ ਮੈਨੂੰ ਦਿਖਾਏ ਨੇ ਜਸਵਿੰਦਰ ਸਿੰਘ ਘੋਲੀਆ ਜੀ ਨੇ ਜੀ ਹੁਣ ਅਗਰ ਇਹਨਾਂ ਡਾਕੂਮੈਂਟਸ 'ਤੇ ਉਹਨਾਂ ਨੂੰ ਕੋਈ ਇਤਰਾਜ਼ ਆ ਜਾਂ ਕੋਈ ਵੀ ਹੈਗਾ ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਜਿਹੜੀ ਉਹ ਬਜ਼ੁਰਗ ਮਾਤਾ ਅੱਜ ਇਤਰਾਜ਼ ਲੈ ਕੇ ਉੱਠੇ ਨੇ ਅਤੇ ਉਹਨਾਂ ਦਾ ਇੱਕ ਲਫ਼ਜ਼ ਮੈਨੂੰ ਬੜਾ ਅਜੀਬ ਲੱਗਿਆ ਉਹ ਕਹਿੰਦੇ ਨੇ ਕਹਿੰਦੇ ਵੀ ਪਹਿਲਾਂ ਸਾਨੂੰ ਜਿਹੜੇ ਸਾਂਭੇ ਜਿਨ੍ਹਾਂ ਨੇ ਸਾਨੂੰ ਨਾਲ ਧੱਕਾ ਕੀਤਾ ਉਹਨਾਂ ਦਾ ਕੁਛ ਨਾ ਰਹੇ ਜਿਨ੍ਹਾਂ ਨੇ ਅੱਜ ਸਾਨੂੰ ਸਾਂਭਿਆ ਮਤਲਬ ਉਹਨਾਂ ਦਾ ਰੱਪਾ ਲੱਗ ਰਹੇ ਇਟ ਮੀਨਸ ਕਿ ਜਿਹੜੇ ਮਤਲਬ ਅੱਜ ਉਹਨਾਂ ਨੂੰ ਮਤਲਬ ਕੁਛ ਲੈਣ ਦੇਣ ਚੱਲ ਰਿਹਾ ਕੋਈ ਮਤਲਬ ਆਪਾਂ ਕੁਛ ਖਰਚਾ ਵਰਚਾ ਲੈ ਕੇ ਉਹ ਮਾਤਾ ਮਤਲਬ ਬਿਆਨ ਦੇ ਰਹੇ ਨੇ ਜੀ ਮਤਲਬ ਬੜਾ ਗਲਤ ਨਿਕਲਦੇ ਨੇ ਨਾ ਚੀਜ਼ਾਂ ਦੇ ਅਰਥ ਤੁਸੀਂ ਚੈਲੇਂਜ ਕਰ ਦਿਓ ਜੀ ਡਾਕੂਮੈਂਟਸ ਨੂੰ ਅਸੀਂ ਸਾਡੇ ਤੋਂ ਮੇਰੇ ਮੈਂ ਜਸਪ੍ਰੀਤ ਸਿੰਘ ਬੋਲਦਾ ਮੇਰੇ ਕੋਲੋਂ ਲੈ ਲੈਣ ਡਾਕੂਮੈਂਟ ਇਹਨਾਂ ਡਾਕੂਮੈਂਟਸ ਨੂੰ ਚੈਲੇਂਜ ਕਰੋ ਬਾਬਾ ਜੀ ਤੁਸੀਂ ਪ੍ਰੂਵ ਕਰ ਪਾਓਗੇ ਕਿ ਡਾਕੂਮੈਂਟ ਫੈਬਰੀਕੇਟਡ ਹੈਗੇ ਨੇ ਮਤਲਬ ਜਾਲੀ ਹੈਗੇ ਨੇ ਤਾਂ ਤੁਸੀਂ ਜੋ ਹੈਗਾ ਕਰਵਾਓ ਆਪਣਾ ਬਾਬਾ ਜੀ ਜੇਕਰ ਸਾਰੇ ਮਸਲੇ ਉਦੋਂ ਉੱਠਣੇ ਸੀ ਜਦੋਂ ਬੀਬੀ ਨੂੰ ਆਪਾਂ ਵਿਰੋਧ ਕੀਤਾ ਵੀ ਭਾਈ ਤੂੰ ਇਹ ਗੁਰੂ ਸਾਹਿਬ ਦੇ ਲਫ਼ਜ਼ ਗਲਤ ਬੋਲੇ ਸਾਰੇ ਮਸਲੇ ਉਦੋਂ ਉੱਠਣੇ ਸੀ ਉਹ ਵੀਰ ਜੀ ਇੱਦਾਂ ਹੀ ਹੁੰਦਾ ਨਾ ਉਦੋਂ ਹੀ ਰੁਕਣੇ ਸੀ ਦੇਖੋ ਜੀ ਪਤਾ ਗੱਲ ਕੀ ਆ ਉਹ ਕਿਸਿਆਣੇ ਦੀ ਕਹਾਵਤ ਨਹੀਂ ਹੈਗੀ ਕਹਿੰਦੇ ਵੀ ਆਪਦੀਆਂ ਤਾਂ ਕੱਚ 'ਚ ਦੂਜੇ ਦੀਆਂ ਹੱਥ 'ਚ ਮਤਲਬ ਅਗਰ ਤਾਂ ਉਹ ਭੈਣ ਜੀ ਦਾ ਮੁੱਦਾ ਹੁਣ ਜਥੇਬੰਦੀਆਂ ਨੇ ਚੱਕਿਆ ਵਾ ਅਸੀਂ ਉਹਨਾਂ ਤੋਂ ਜਵਾਬਦੇਹੀ ਲੈ ਰਹੇ ਹਾਂ ਕਿ ਤੁਸੀਂ ਦੱਸੋ ਸਾਡੇ ਭੈਣ ਜੀ ਸਤਿਕਾਰਯੋਗ ਭੈਣ ਜੀ ਤੁਸੀਂ ਇਹ ਲਫ਼ਜ਼ ਕਿਵੇਂ ਬੋਲਤਾ ਤੁਹਾਨੂੂੰ ਕਿਹਨੇ ਇਜਾਜ਼ਤ ਦਿੱਤੀ ਇੱਦਾਂ ਦੇ ਗਲਤ ਲਫ਼ਜ਼ ਬੋਲਣ ਦੀ ਅਗਰ ਉਹਨਾਂ ਤੋਂ ਇਹ ਜਵਾਬਦੇਹੀ ਲੈ ਰਹੇ ਹਾਂ ਤਾਂ ਫਿਰ ਮਤਲਬ ਇਹਦੇ ਬਾਰੇ ਮਤਲਬ ਉਹ ਫਿਰ ਅੱਜ ਉਹ ਨਵੇਂ ਮੁੱਦੇ ਖੜ੍ਹੇ ਕਰਕੇ ਮਤਲਬ ਆਪਣਾ ਕਰ ਰਹੇ ਨੇ ਉਹ ਜੀ ਇੱਕ ਵਾਰੀ ਮੈਂ ਜਸਵਿੰਦਰ ਸਿੰਘ ਘੋਲੀਆ ਜੀ ਨਾਲ ਗੱਲਬਾਤ ਕਰੂੰਗਾ ਅਤੇ ਜਿਨ੍ਹਾਂ ਦੇ ਖਿਲਾਫ਼ ਇਹ ਵੀਡੀਓ ਦੇ ਵਿੱਚ ਕੁਛ ਲਿਖ ਕੇ ਵੀ ਅਪ ਸ਼ਬਦ ਬਹੁਤ ਆ ਮੈਂ ਵਟਸਐਪ 'ਤੇ ਉਹ ਦਿਖਾਉਣਾ ਨਹੀਂ ਚਾਹੁੰਦਾ ਕਿ ਜੋ ਇੱਕ ਸਿੰਘ ਲਈ ਵਰਤੇ ਜਾਂਦੇ ਆ ਵਰਤੇ ਨਹੀਂ ਜਾਣੇ ਚਾਹੀਦੇ ਸੀ ਮਾਫ਼ੀ ਚਾਹੁੰਦਾ ਉਹ ਸ਼ਬਦ ਵੀ ਉਹਨਾਂ ਨੇ ਲਿਖ ਲਿਖ ਕੇ ਇਹਨਾਂ ਦੀਆਂ ਜਿਹੜੀਆਂ ਫੋਟੋਆਂ 'ਤੇ ਲਿਖ ਲਿਖ ਕੇ ਪੋਸਟ ਕੀਤੇ ਹੋਏ ਆ ਅਤੇ ਆਡੀਓ ਵੀ ਬਹੁਤ ਜਿਹੜੀਆਂ ਗਲਤ ਸ਼ਬਦਾਵਲੀ ਵਰਤ ਕੇ ਇਹਨਾਂ ਵਾਸਤੇ ਜਿਹੜੇ ਲੀਕ ਕੀਤੇ ਹੋਏ ਆ ਅਤੇ ਪਰ ਕਾਰਨ ਕੀ ਸੀ ਕਾਰਨ ਇਹ ਸੀ ਕਿ ਬਾਬਾ ਜੀ ਸਤਿਕਾਰ ਕਮੇਟੀ ਦੇ ਨਾਲ ਜੁੜੇ ਹੋਏ ਆ ਅਤੇ ਗੁਰੂ ਸਾਹਿਬ ਦੀ ਜਿੱਥੇ ਵੀ ਬੇਅਦਬੀ ਦੀ ਕੋਈ ਗੱਲ ਹੁੰਦੀ ਹੈ ਅਤੇ ਮਸਲਾ ਸਭ ਤੋਂ ਪਹਿਲਾਂ ਇਹ ਉਠਾਉਂਦੇ ਆ ਜਦੋਂ ਜ਼ਿਲ੍ਹਾ ਮੋਗੇ ਦੀ ਗੱਲ ਕੀਤੀ ਗਈ ਤਾਂ ਵੀ ਇੱਕ ਆਡੀਓ ਵਾਇਰਲ ਹੁੰਦੀ ਹੈ ਤਾਂ ਬਾਬਾ ਜੀ ਨੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਵਿਰੋਧ ਹੋਣ ਤੋਂ ਬਾਅਦ ਹੁਣ ਬੀਬੀ ਨੇ ਇਹੋ ਜਿਹੇ ਮੁੱਦੇ ਉਖਾੜ ਕੇ ਮੂਹਰੇ ਰੱਖੇ ਹੋਏ ਜਿਨ੍ਹਾਂ ਦਾ ਕੋਈ ਤੁੱਕ ਹੀ ਨਹੀਂ ਬਣਦਾ ਮਸਲਾ ਗੁਰੂ ਸਾਹਿਬ ਦੀ ਬੇਅਦਬੀ ਦਾ ਪਰ ਜਿਨ੍ਹਾਂ ਦੇ ਵਿੱਚ ਕੋਈ ਤੁੱਕ ਨਹੀਂ ਬਣਦਾ ਉਹ ਸਾਰੇ ਮਸਲੇ ਬੀਬੀ ਨੇ ਲਿਆ ਕੇ ਆਪਣੀ ਫੇਸਬੁੱਕ 'ਤੇ ਇੱਕ ਹੋਰ ਫੇਸਬੁੱਕ ਮੈਂ ਗੱਲ ਕਰ ਦਿੰਦਾ ਜਿਸ ਦੇ ਵਿੱਚ ਲਿਖਿਆ ਹੋਇਆ ਕਿ ਸ੍ਰੀ ਵਾਲਮੀਕ ਮੈਨੂੰ ਲੱਗਦਾ ਇਸ ਤਰੀਕੇ ਨਾਲ ਲਿਖਿਆ ਹੋਇਆ ਕਿ ਉਸ ਨੂੰ ਪੇਜ ਚਲਾਉਣ ਵਾਲਾ ਜਿਹੜਾ ਬੰਦਾ ਵਾ ਉਸ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹ ਵੀ ਕਹਿ ਰਿਹਾ ਕਿ ਬੀਬੀ ਨੇ ਮੈਨੂੰ ਕਿਹਾ ਵੀਡੀਓ ਪਾ ਦੇ ਤਾਂ ਮੈਂ ਵੀਡੀਓ ਪਾ ਦੂ ਪਰ ਜਦੋਂ ਅਸੀਂ ਪੱਖ ਦੇ ਤੌਰ 'ਤੇ ਗੱਲਬਾਤ ਕੀਤੀ ਕੱਲ੍ਹ ਨੂੰ ਬੀਬੀ ਤੁਹਾਨੂੰ ਕਹੇ ਕਿ ਤੁਸੀਂ ਖੂਹ 'ਚ ਸਾਲ ਮਾਰੋ ਕੀ ਤੁਸੀਂ ਸਾਲ ਮਾਰੋਗੇ ਇਹ ਸਾਰੇ ਮਸਲੇ ਹਲੇ ਚੱਲੀ ਜਾਣਗੇ ਪਰ ਪਹਿਲਾਂ ਇੱਕ ਵਾਰੀ ਜਸਵਿੰਦਰ ਸਿੰਘ ਘੋਲੀਆ ਜੀ ਨਾਲ ਗੱਲਬਾਤ ਕਰ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਿੰਨੇ ਟਾਈਮ ਤੋਂ ਤੁਸੀਂ ਸਤਿਕਾਰ ਕਮੇਟੀ ਨਾਲ ਜੁੜੇ ਹੋਏ ਮੈਂ ਜੀ ਤਕਰੀਬਨ ਮੇਰੀ 60 ਸਾਲ ਦੀ ਉਮਰ ਹੈ 62 ਸਾਲ ਦੀ ਜੀ ਅਤੇ ਮੈਂ 20 ਸਾਲ ਤੋਂ ਸਤਿਕਾਰ ਕਮੇਟੀ ਦੇ ਨਾਲ ਮਤਲਬ ਚੱਲ ਰਿਹਾ ਗਾ ਕਿੰਨੇ ਕੁ ਮਸਲੇ ਚੱਕ ਚੁੱਕੇ ਹੋ ਜਿਹੜੇ ਜ਼ਿਲ੍ਹਾ ਮੋਗੇ ਦੇ ਵਿੱਚ ਜਿੱਥੇ ਵੀ ਗੁਰੂ ਸਾਹਿਬ ਦੀ ਬੇਅਦਬੀ ਮੈਂ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਜੀ ਪਹਿਲਾਂ ਇੱਕ ਨੂਰ ਖਾਲਸਾ ਫੌਜ ਦੇ ਵਿੱਚ ਜੀ ਫਿਰ ਸਤਿਕਾਰ ਕਮੇਟੀਆਂ ਦੇ ਵਿੱਚ ਜੀ ਅੱਜ ਮੈਂ ਯੂਨਾਈਟਿਡ ਅਕਾਲੀ ਦਲ ਦਾ ਜਨਰਲ
मैं जदों तो मेरा मतलब ये कह लो भी पंथ पर दे विच आयांगा, मैं पंथ नूं ही समर्पित हाँ। मैं सारे जिन्हें गुरु ग्रंथ साहब के मसले होंगे है वो हज़ारां एक नहीं हज़ारां की गिणती च हरियाणे च भी जाके हरियाणे च टोहाने च निहंग निहंग सिंह ने गुरु ग्रंथ साहब का सरूप नहर च रोड़ता सी, वो भी जाके असी कढ़ा के लियाए सीगे। बहुत मतलब तरसयोग हालत सी, तो इतों तक जितों जिथे भी सानू मतलब पता लग्या भी गुरु ग्रंथ साहब की बेदबी होंगी असी उत्थे पहुंचे हाँ। ये मसले की गल कर दो पहले अभी तुम्हें दस दें कि जो भी कुछ लिखा गया वो दिमाग से टेंशन ना लेना, क्योंकि जो तुम गुरु साहब की लड़ाई लड़ रहे हो तो जो सिख विरोधी ताकत होंगी तो विरोध ही हमेशा कर दिया होंगे ने। तो जेकर हम आप बीबी की गल करिए, जो बीबी ने आडियो लीक की तो इस तो बाद उस रबता कैम किया बीबी ने जी आडियो वायरल की अपना मेरिया की हैं। मैं उन्होंने एक बीबा जान दिया जी मूँह की भाषा है वो बहुत बिगड़ी हुई है जी, तो मैं जमें ही किसी गल तो भी मतलब वो ना फोन किया। एक फोन मेरे नाल उन्हें पहला किया, मैं सुता पिया तीन साढ़े तीन बजे व्हाट्सएप पर, जिदे तो वह बनाई है भी मैं जाति सूचक शब्द बोले। मैं कोई जाति सूचक शब्द नहीं बोलिया, वो इन्नी गल ही हुई सी। वो कहते मैनू तुम विरध कर चो हटाता, मैं भाई मैं कौन हटाने वाला, मैं कड़ा उत्थे मालक हाँ। बिल्कुल जो मर्जी आओ जो मर्जी जाओ। विरध घर की ड्यूटी है? विरध घर मेरी इन्नी की ड्यूटी है भी वो जो विरध घर चलाते हैं वो अंबरसर बटाले दे है, वो आप देख रेख कर नहीं सकते। वो मैनू कह देंगे बाबा जी तुम इतने देख रेख का मतलब भी कोई बजुर्ग बीमार हो गया दवाई दवाती कित चक के ले जाना वो छड़ आता, बस इन्नी देख रेख जी मैं करता। उन्होंने मुख्य प्रबंधक का शब्द दे देने मेरे भाषा चो देख रेख है। बीबी ने यह भी इल्जाम अपने काफ़ी लाए कि बिरध आश्रम के इन्होंने पैसे आए क्या ले जाओ कर ना, सवाल ही नहीं पैदा हो सकता ना तो मेरे को बिरध घर का पैसा आता जी, तो ना ट्रस्ट बनया हुआ। हाँ वो ट्रस्ट बनया हुआ, खजानची ने सब कुछ है, तनखाह वाला सिस्टम उन्होंने वखरा है, मेरा वो कोई लला खखा नहीं गा। मैं सिर्फ उसे 2 रुपये दिते हो गए मेरी अपनी जिंदगी के, इन्हों तो पता सारे सिंह मैं उसे चाह पीना, मैं कहते तो रोटी भी नहीं खाती, वो भी मैं घर खानी है। क्या बात, जेकर एक होर गल करिए कि बीबी जी कह रही है ये एक रजिस्ट्री का रौला पा रही है, जो तुम उस बीबी ने इस काम को विरोध किया कि तुम गुरु साहब का दसम पिता वास्ते जी शब्दावली गलत वरत रहे हो, तो बीबी ने सारे हम रजिस्ट्री वाले खड़े कर ले कि कब्जा कर लिया, इन्होंने तनखाह नहीं दिखा, ये गल्ला किधर चलिया गई? वो बीबी ना ये कह लो भी एक किस्म की मैं तो मैंटली कह देना भी मैंटली अपसैट हुई फिर है, वो जिधर मर्जी तुर पैंती है। हुण उन्हें जिहड़ी अजकल वीडियो वायरल की है वो बीबी जिहड़ी बोलती हैगी उस बीबी नूं जिहदा पहला रजिस्ट्री सी जिन्हां दे कोले उन्होंने सामभ संभाल वास्ते पाया से 50,000 रुपया लैके इतों उठी हैगी, उन्होंने उठाई है, मैं नहीं उठाई, तो मैं उस बाद उन्होंने मैं रजिस्ट्री का कब्जा दिता है, तो मेथों पैसे ले है, मेरी रजिस्ट्री हुई है। बिल्कुल हाँ जी, तो फिर मैं इतने दसना चाहना कि इंतकाल बाई के नाम आ बाबा जी के नाम आ नाल स्टाम लगे हुए आ सारा कुछ तहसीलदार साहब की हाजरी के होया, तो जी फर्द नकल वो भी इन्होंने नाम निकल दिया। फिर इतने आप जबरदस्ती नहीं कह सकते, कब्जा नहीं कह सकते, क्योंकि जो रजिस्ट्री उनके नाल नंबरदार गवाह की लड़ पी तो गवाह भी आप जबरदस्ती थोड़ा कह सकते कि जेकर ज मालक आ जोड़ा वो भी नाल खड़ के रजिस्ट्री करा रहा। इस तरह ही होया जी? हाँ जी इस तरह ही होया जी, रजिस्ट्री बकायदा हुई है, 400 साल जड़े है इंतकाल चढ़े हुए ने गे, तो यू खरीदे भी 2010 खरीदा है जी, तो इन्हों अज मतलब याद आ गई 13 साल बाद याद आई है। हाँ 13 साल बाद इन्होंने याद आ गई। मैंने नहीं लगता बीबी, मैं कहना नहीं चाहता कि गुरु साहब के बाणी का नजायज़ फायदा चक रही। हाँ वो नजायज़ फायदा चक रही है जी गुरु साहब का, एक अपनी बरादरी का नजायज़ फायदा चक रही है, वो उन्होंने को जाके कहती है मैं रंगेटा मैंने अप शब्द बोले है गए, उन्होंने को जंगल करती है, मैनू कहती है तू जट है, मैं मेरे को चेन च नहीं गल् है, मैं अज तक रंगरेटिया के 10-10, 20-20 जवाक को रख के पढ़ा के कमां से लाए हुए है जी। हुण तुहाडी कितें दरखास्त चल रही है? हुण दरखास्त मेरे वालों तो जी है कोई हजे दरखास्त मैं दी नहीं गई, उन्हें मेरे से दी भी है बिरध घर के संबंध में मेरिया तनखाह खा गए, वो मेरे से दी मेरे घर वाली दी, यानी साडा बिरध घर के तनखाह खाने का देन लैन का कोई संबंध नहीं है जी, वो एक सेवा कर रहे हैं असं उत्थे, तो उन्हें मैं इतों तक मेरे परिवार को भी नाल घड़ीसिया उस दरखास्त के जी, तो फिर वह माफी चाहना जो बिरध आश्रम आ हाँ जी एक संस्था बनी, इस खजानची भी होगा, एक चेयरमैन भी होगा,
जो भी है पांच मेंबर भी होंगे इन्हां दे जिहड़े चेयरमैन है भाई जसवीर सिंह तरन तारण दे खजानची अशोक गेंद बटाले दे ने गे जी बड़े बड़े ट्रस्टां नाल एडवोकेट भी जुड़े होंदे वकील भी जुड़े होंदे उहदा हिसाब पंजी पंजी दा आ जांदा उह सब कुछ होंदा जी इह सिर्फ इत्थे की गल होई है सरकारी सीगा 1.5 साल पहलां ते उह 1.5 साल पहलां होण करके उहदी मानता उस तों बाद च खत्म हो गई खत्म होण करके उहनां ने मतलब प्राइवेट चला रहे इह प्राइवेट चलाउंदे आ उह किवें किसे नूं तनखाहां दिंदे आ कित्थों उह राशन दिंदे आ इहदा मेरे नाल कोई लल्ला खखा नहीं मेरे ते इह वी इल्जाम लाए गए आ वी गातरे वाला सालों तो जाके राशन लिया रहा मैं अज तक कोई प्रूफ कर दे भी कितने राशन लैन गया मैं जो राशन मंगाया तो मैं अपन सिख संस्थावान तो मंगाया बाबा चमकौर सिंह जी भाई रूपा उन्होंने तो मंगाया बाबा अपना राजना सुखदीप सिंह जी राजना उन्होंने तो मंगवाया बाबा मंगलदास जी उन्होंने तो मंगवाया पंज ग्राही वाले बाबा सुंदरदास जी उन्होंने तो मंगवाया जाने मैं उत्थे राशन संतान तो छटाया ना मैं किसी संस्था तो जो संस्था के नाल जुड़े तो वो चेयरमैन उन्होंने जुड़े उन्होंने वो राशन लिया मैं एक बार फिर तो जसवीर बाबा जी ढोल ना गल पता बाबा जी उन्होंने ये भी इल्जाम लाया कि जो ट्रस्ट आ जिसनों प्रशादा आ रहा वह किसी डेरे तो आ रहा अलग अलग डेरिया का नाम ही लै रहा कि डेरे वाले जेकर गुरु घर के प्रशादे की सेवा करनी तो कर नहीं सकते देखो जी मैं ये बारे लिमिटेड दे जे लफ्जा चक्का लगूंगा पहली गल तो यह काम मतलब प्रशंसा दे योग हैगा जिहड़ियां भी संस्थावां कर रही ने बिरध आश्रमां बजुर्गों की सेवा संभाल चल रही है जी हुण मान लो ट्रस्ट के कोई सीनियर आगू जो भी वो ट्रस्टी हैगे ने वड्डे मुख प्रबंधक हैगे ने अगर वह डेरा ब्यास नाल जुड़े हुए ने तां दसो इहदे च इक गुरसिख का की कसूर आ बिल्कुल ये अगर उत्थे एक सेवा भावना बजुर्गों की कि गुरसिख नहीं कर सकते अगर ये बजुर्गों की देख रेख जिवें दस रहे ने कर रहे ने जां सेवा भावना मुताबक कर रहे ने तो मतलब कि ये दोषी हो गए ने जी मतलब वो हुण ट्रस्ट कित्थों किस तरह राशन भेजदा वा उन्हां दा इशू आ ना कि इन्हां दा बिल्कुल दूजी गल मैं तुहानूं एक तुहानूं सवाल करना चाहुंदा कि तुसीं मैनूं एक सवाल का जवाब दो ब्रदर भी की समाजिक जो एक आम अमृतधारी सिंह हैगा जो घरेलू दायरे वाला जां अपने छोटे दायरे च विचरदे ने जां समाज दे विच ਉਹ ਵੱਖਰੀ ਗੱਲ ਆ ਮਤਲਬ ਕਿ ਜਥੇਬੰਦੀਆਂ 'ਚ ਵਿਚਰਨ ਵਾਲਾ ਅਮਰਧਾਰੀ ਸਿੰਘ ਜੋ ਪੰਜਾਬ ਪੱਧਰ 'ਤੇ ਈਵਨ ਕਿ ਪੰਜਾਬ ਤੋਂ ਬਾਹਰ ਵੀ ਸਾਡੇ ਨਾਲ ਜਥੇਬੰਦੀਆਂ 'ਚ ਵਿਚਰਦੇ ਨੇ ਇਹ ਇਹਨਾਂ ਦੀ ਜੋ ਇੱਜ਼ਤ ਹੈਗੀ ਆ ਸਮਾਜਿਕ ਤੌਰ 'ਤੇ ਜੋ ਇਹਨਾਂ ਦੀ ਹੁਣ ਮਾਣਹਾਨੀ ਕੀਤੀ ਗਈ ਆ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਕੀ ਕੋਈ ਬੰਦਾ ਕਿਸੇ ਵੀ ਪਰਸਨ ਦੀ ਸਮਾਜਿਕ ਮਾਣਹਾਨੀ ਕਰਨ ਲੱਗੇ ਮਤਲਬ ਉਹਦਾ ਇੱਕ ਬਣਦਾ ਕਿ ਮਤਲਬ ਉਹਦੇ ਕੋਲ ਇੱਕ ਮੀਡੀਆ ਦਾ ਲਾਇਸੈਂਸ ਵੀ ਨਾ ਹੋਵੇ ਤਾਂ ਉਹ ਬਿਨਾਂ ਉਸ ਦੂਸਰੇ ਧਿਰ ਦਾ ਪੱਖ ਲਿਓ ਆਪਣੀ ਇੱਕ ਪਾਸੜ ਚੱਕ ਕੇ ਨਿਊਜ਼ ਚਲਾ ਬਾਬਾ ਜੇਕਰ ਗੱਲ ਕਰੀਏ ਚਾਹੇ ਉਹ ਪੱਤਰਕਾਰ ਵੀ ਹੋਵੇ ਚਾਹੇ ਉਹ ਚੈਨਲ ਦਾ ਮਾਲਕ ਹੋਵੇ ਚਾਹੇ ਉਹ ਨਹੀਂ ਵੀ ਮਾਲਕ ਕਿਸੇ ਕੋਲ ਵੀ ਕੋਈ ਅਧਿਕਾਰ ਹੀ ਨਹੀਂ ਕਿ ਕਿਸੇ ਤੁਸੀਂ ਕਿਸੇ ਦੀ ਮਾਣਹਾਨੀ ਕਰ ਸਕੋ ਉਹ ਕਬਜ਼ਾ ਕਹਿ ਰਹੇ ਨੇ ਨਾ ਮੈਂ ਮਤਲਬ ਕਬਜ਼ਾ ਅਪਰੂਵ ਕਰ ਦੇਣਾ ਬਿਲਕੁਲ ਕਬਜ਼ਾ ਜਦੋਂ ਆਲਰੇਡੀ ਜੈਨੂਨ ਡਾਕੂਮੈਂਟਸ ਇਹਨਾਂ ਕੋਲ ਲਈ ਫਿਰਦੇ ਨੇ ਹੈਗੇ ਨੇ ਜੀ ਫਿਰ ਉਹ ਭੈਣ ਜੀ ਜਿਹੜੇ ਹੈਗੇ ਨੇ ਸਰਬਜੀਤ ਕੌਰ ਦੇਖੋ ਜੀ ਉਹਨਾਂ ਦੇ ਬਰਖਲਾਫ ਇਹਨਾਂ ਨੇ ਮੈਨੂੰ ਦਿਖਾਏ ਨੇ ਜੀ ਆ ਬਜ਼ੁਰਗ ਜਿਹੜੇ ਹੈਗੇ ਨੇ ਤੁਸੀਂ ਮੈਨੂੰ ਦੱਸੋ ਅੱਜ ਕੋਈ ਇਹ ਤਾਂ ਨਹੀਂ ਹੈਗਾ ਕਿ ਇੱਕ ਬੰਦੇ ਨੂੰ ਉਹਦੇ ਪਿੱਛੇ ਲਾਉਣਾ ਬੜਾ ਔਖਾ ਹੋ ਜਾਂਦਾ ਬਿਲਕੁਲ ਆ ਸਾਰੇ ਬਜ਼ੁਰਗ ਜਿਹੜੇ ਉੱਥੋਂ ਦੇ ਆ ਇੰਨੇ ਐਫੀਡੈਵਿਟ ਚੱਕੀ ਫਿਰਦੇ ਨੇ ਇਹ ਬਜ਼ੁਰਗ ਐਫੀਡੈਵਿਟ ਦੇ ਰਹੇ ਨੇ ਉਹ ਕਹਿੰਦੇ ਵੀ ਕੁਛ ਇੱਕ ਮਿੰਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਇਹ ਕਹਿੰਦੇ ਨੇ ਵੀ ਮੈਂ ਮਹਿੰਦਰ ਸਿੰਘ ਆਧਾਰ ਕਾਰਡ ਨੰਬਰ ਪੁੱਤਰ ਸੱਜਣ ਸਿੰਘ ਵਾਸੀ ਨੇੜੇ ਪੈਟਰੋਲ ਪੰਪ ਇਹ ਕਿ ਮੈਂ ਉਕਤ ਪਤੇ ਦਾ ਪੱਕਾ ਵਸਨੀਕ ਹਾਂ ਮੈਂ ਬਿਰਧ ਘਰ ਦੇ ਵਿੱਚ ਬਜ਼ੁਰਗ ਹੋਣ ਕਾਰਨ ਰਹਿ ਰਿਹਾ ਹਾਂ ਸਰਬਜੀਤ ਕੌਰ ਉਹਨਾਂ ਦੇ ਇਹਨਾਂ ਨੇ ਭੈਣ ਜੀ 'ਤੇ ਲਾਇਆ ਇਲਜ਼ਾਮ ਕਹਿੰਦੇ ਵੀ ਉਹਨਾਂ ਨੇ 37,000 ਰੁਪਈਏ ਮੇਰੇ ਸਾਹਮਣੇ ਚੁੱਕ ਕੇ ਗਿਣੇ ਅਤੇ ਕਿਹਾ ਕਿ ਆਪਾਂ ਬਿਰਧ ਘਰ 'ਤੇ ਲਾਉਣੇ ਨੇ ਇਹ ਪੈਸੇ ਗਿਣ ਕੇ ਆਪਣੇ ਪਰਸ 'ਚ ਪਾ ਲਏ ਅਤੇ ਆਪਣੇ ਘਰ ਲੈ ਗਏ ਜਿਸ ਦਾ ਮੈਂ ਗਵਾਹ ਹਾਂ ਅਤੇ ਇਹਨਾਂ ਨੇ ਮੇਰੇ 500 ਰੁਪਈਏ ਉਧਾਰ ਲਏ ਉਹ ਵੀ ਨਹੀਂ ਵਾਪਸ ਕੀਤੇ ਅਤੇ ਹੋਰ ਵੀ ਬਿਰਧ ਘਰ ਦਾ ਸਮਾਨ ਭਾਂਡੇ ਕੰਬਲ ਵਗੈਰਾ ਚੋਰੀ ਵੇਚ ਦਿੱਤੇ ਇਹ ਬਜ਼ੁਰਗ ਹੁਣ ਇੰਨੇ ਐਫੀਡੈਵਿਟ ਦੇ ਰਹੇ ਨੇ ਸੰਸਥਾ ਦੇ ਇਹ ਜਿਰਧ ਬਿਰਧ ਘਰ ਦੇ ਜਿਹੜੇ ਹੈਗੇ ਨੇ ਅਤੇ ਮਤਲਬ ਇਹ ਭੈਣ ਜੀ ਨੂੰ ਮਤਲਬ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਜੋ ਮਨ ਆਈ ਆ ਮਤਲਬ ਤੁਸੀਂ ਭੈਣ ਜੀ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਬਰਖਲਾਫ ਐਫੀਡੈਵਿਟ ਨੇ ਜੋ ਬਿਰਧ ਘਰ ਦੀਆਂ ਸੰਸਥਾਵਾਂ ਦੇ ਬਜ਼ੁਰਗਾਂ ਵੱਲੋਂ ਦਿੱਤੇ ਗਏ ਨੇ ਜੀ ਠੀਕ ਆ ਜੀ ਅਤੇ ਇਹਨਾਂ ਨੂੰ ਮਤਲਬ ਇਹ ਮਤਲਬ ਜਿਹੜਾ ਲਾ ਰਹੇ ਨੇ ਇਲਜ਼ਾਮ ਕਿ ਘਰ ਦਾ ਕਬਜ਼ਾ ਇਹ ਉਹ ਹੁਣ ਮਤਲਬ ਡਾਕੂਮੈਂਟ ਲੈਣ ਚੈਲੰਜ ਕਰਨ ਮੈਨੂੰ ਦੱਸੋ ਅੱਜ ਦਾ ਸਮਾਂ ਹੈਗਾ ਅਗਰ ਮਾਨਯੋਗ ਅਦਾਲਤ ਪਈ ਆ ਅਦਾਲਤ ਦੇ ਵਿੱਚ ਚੈਲੰਜ ਕਰ ਸਕਦੇ ਤੁਸੀਂ ਜੀ ਜਾਓ SDM DC ਸਾਹਿਬ ਦੇ ਜਾਓ ਤੁਸੀਂ ਕੰਪਲੇਂਟ ਦਾਇਰ ਕਰ ਦਿਓ ਤੁਸੀਂ ਪੜਤਾਲ ਕਰਾ ਲਓ ਜੀ ਇਹ ਕਿਹੜਾ ਮਸਲਾ ਹੈ ਕਿ ਤੁਸੀਂ ਬਿਨਾਂ ਪੜਤਾਲ ਤੋਂ ਇੱਕ ਮਤਲਬ ਜਥੇਬੰਦੀਆਂ ਨਾਲ ਜੁੜੇ ਹੋਏ ਬਜ਼ੁਰਗ ਜੀ ਅਮਰਧਾਰੀ ਗੁਰਸਿੱਖ ਸਿੰਘ ਦੇ ਨਾਲ ਮਤਲਬ ਤੁਸੀਂ ਇਹਦੀ ਬਦ ਸਲੂਕੀ ਕਰੋ ਤਾਂ ਸਮਾਜਿਕ ਤੌਰ 'ਤੇ ਉਹਨਾਂ ਦੀ ਮਾਣਾ ਨਹੀਂ ਕਰੋ ਸੋ ਇਹ ਸਪਸ਼ਟ ਹੈ ਜੀ ਸਾਡੇ ਵੱਲੋਂ ਕਿ ਜਥੇਬੰਦੀ ਇਹਦੇ ਉੱਪਰ ਸਖ਼ਤ ਫੈਸਲਾ ਲੈਂਦੇ ਹੋਏ ਅਸੀਂ ਸਮਾਜਿਕ ਮਾਣਹਾਨੀ ਦਾ ਜੋ ਹੈਗਾ ਕੇਸ
ਉਹ ਅਦਾਲਤ ਦੇ ਥਰੂ ਮਤਲਬ ਨੋਟਿਸ ਭੇਜਾਂਗੇ। ਜੋ ਬੀਬੀ ਬੀਬੀ ਲਾਸਟ ਵਿੱਚ ਸਵਾਲ ਕਰੀਏ, ਟਾਈਮ ਵੀ ਸਮਾਂ ਜ਼ਿਆਦਾ ਨਹੀਂ ਦੇ ਰਿਹਾ, ਲਾਸਟ ਬੀਬੀ ਬੀਬੀ ਜੋ ਕਹਿ ਰਹੀ ਹੈ ਕਿ ਮੈਂ ਗੁਰੂ ਸਾਹਿਬ ਨਾਲ ਵਿਆਹੀ ਹਾਂ, ਉਸ 'ਤੇ ਕੀ ਕਾਰਵਾਈ ਕਰਦੇ? ਅੱਛਾ ਹੀ ਆ ਜੀ, ਹੁਣ ਦੇਖੋ ਧਾਰਮਿਕ ਨਰਾਦਰੀ ਧਾਰਮਿਕ ਭਾਵਾਂ ਨੂੰ ਫਿਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਇਸ਼ੂ ਤਾਂ ਬਣ ਗਿਆ ਜਦੋਂ ਉਹਨਾਂ ਨੇ ਲਫ਼ਜ਼ ਬਿਨਾਂ ਤੋਲਿਓ ਸੋਚੇ ਵਿਚਾਰੇ ਮੂੰਹ 'ਚੋਂ ਬੋਲਤੇ, ਅਤੇ ਫਿਰ ਉਹਨਾਂ ਨੇ ਸਾਨੂੰ ਸੈਟਿਸਫਾਈ ਵੀ ਨਹੀਂ ਕਰਵਾਇਆ, ਜਥੇਬੰਦੀਆਂ ਕੋਲ ਆ ਕੇ ਪੇਸ਼ ਵੀ ਨਹੀਂ ਹੋਏ ਜੀ, ਸਾਨੂੰ ਆਪਣਾ ਪੱਖ ਵੀ ਨਹੀਂ ਦੇ ਰਹੇ, ਮਤਲਬ ਕੋਈ ਗਲਤੀ ਵੀ ਨਹੀਂ ਲਿਖਤੀ ਰੂਪ 'ਚ ਸਾਡੇ ਤੋਂ ਮੰਨੀ, ਹੁਣ ਤੱਕ ਮਤਲਬ ਉਹਨਾਂ ਦੀ ਅਸੀਂ ਵੇਟ ਕੀਤੀ ਆ, ਮਤਲਬ ਠੀਕ ਆ ਫਿਰ ਹੁਣ ਅਸੀਂ ਆਪਣੇ ਬਿਆਨ ਕਰਵਾਵਾਂਗੇ, ਜੋ ਕਾਰਵਾਈ ਕਰਵਾਵਾਂਗੇ ਜੀ, ਪਰਚਾ ਦਰਜ ਕਰਵਾਵਾਂਗੇ ਜੀ। ਜੀ ਫਰੀਦ ਜੀ ਨੇ ਕਿਹਾ ਕਿ ਫਰੀਦਾ ਜੇ ਤੂੰ ਅਪਲ ਲਤੀਫ ਕਾਲੇ ਲਿਖਣਾ ਲੇਖ ਆਪਣੇ ਗਿਰਬਾਨ ਮੈਂ ਸਿਰ ਨੀਵਾਂ ਕਰ ਵੇਖ, ਅਤੇ ਉਹ ਗੱਲ ਮੈਨੂੰ ਅੱਜ ਵੀ ਯਾਦ ਆ ਰਹੀ ਕਿ ਬੀਬੀ ਨੇ ਪਹਿਲਾਂ ਆਪਣੇ ਵੱਲ ਨਹੀਂ ਵੇਖਿਆ ਕਿ ਕਿਸੇ ਦੀ ਮਾਣ ਹਾਨੀ ਕਰਨ ਤੋਂ ਪਹਿਲਾਂ ਆਪਣੇ ਵੱਲ ਵੇਖ ਵੇਖਣਾ ਚਾਹੀਦਾ। ਬੀਬੀ ਦੇ 4-5 ਐਫੀਡੈਵਿਟ ਸਿੱਖ ਜਥੇਬੰਦੀ ਕੋਲ ਆ, ਜਿਨ੍ਹਾਂ ਦੇ ਵਿੱਚ ਉਹ ਲਿਖ ਰਹੇ ਆ ਕਿ ਇਹਨਾਂ ਨੇ ਬਿਰਧ ਆਸ਼ਰਮ ਦੇ ਵਿੱਚ ਆਹ ਕੰਮ ਕੀਤੇ ਆ। ਉਹ ਬੀਬੀ ਦੇ ਸਾਰਾ ਚਿੱਠਾ ਮੈਂ ਨਾਲੋਂ ਨਾਲ ਆਪਣੀ ਸਕਰੀਨ 'ਤੇ ਚਲਾ ਰਿਹਾ। ਆਉਣ ਵਾਲਾ ਸਮਾਂ ਦੱਸੂਗਾ ਕਿ ਇਸ ਕਹਾਣੀ ਵਿੱਚ ਨਵੇਂ ਮੋੜ ਕਿੰਨੇ ਕਹਾਉਂਦੇ, ਪਰ ਤੁਹਾਨੂੰ ਇੱਥੇ ਮੈਂ ਦੱਸ ਦੇਣਾ ਕਿ ਇਸ ਤੋਂ ਬਾਅਦ ਅਸੀਂ ਬੀਬੀ ਨਾਲ ਵੀ ਗੱਲਬਾਤ ਕਰਾਂਗੇ, ਅਤੇ ਜਿਸ ਬੰਦੇ ਨੇ ਇਹਨਾਂ ਦੀ ਜਿਹੜੀ ਵੀਡੀਓ ਆ ਫੇਸਬੁੱਕ 'ਤੇ ਪਾਈ ਹੋਈ ਆ, ਜਿਹੜੀ ਇਹਨਾਂ ਨਾਲ ਬੀਬੀ ਨਾਲ ਬੀਬੀ ਬੋਲਦੀ ਉਸ ਵੀਡੀਓ ਦੇ ਵਿੱਚ ਇਹਨਾਂ ਦੇ ਖਿਲਾਫ਼, ਅਤੇ ਉਸਨੇ ਵੀ ਪੱਖ ਨਹੀਂ ਲਿਆ, ਅਸੀਂ ਉਸ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਤੁਹਾਡੇ ਕੋਲ ਅਧਿਕਾਰ ਹੈ ਕਿ ਕਿਸੇ ਜਿਹੜਾ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ ਆ ਕਿਸੇ ਸਿੱਖ ਦੀ ਮਾਣਹਾਨੀ ਕਰਨ ਦਾ ਸਮਾਂ ਦੱਸੂਗਾ। ਹੈਲੋ, ਹਾਂਜੀ ਵੀਰ ਜੀ। ਹਾਂਜੀ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਬੋਲ ਰਿਹਾ ਜੀ, ਜਥੇਬੰਦੀ ਤੋਂ। ਹਾਂਜੀ ਹਾਂਜੀ ਬਾਬਾ ਜੀ, ਹੁਕਮ ਕਰੋ ਜੀ। ਸਤਨਾਮ ਸਿੰਘ ਜੀ, ਇੱਕ ਤੁਸੀਂ ਆਪਣੇ ਫੇਸਬੁੱਕ ਦੇ ਪੇਜ ਤੋਂ ਕੱਲ ਇੱਕ ਸਾਡੇ ਇੱਕ ਸਿੰਘ ਦੀ ਉਹਦੇ ਬਾਬਤ ਕੁਝ ਵੀਡੀਓ ਪਾਈ ਹੈ ਜੀ। ਹਾਂਜੀ, ਉਹ ਬੀਬੀ ਦੀ ਵੀਡੀਓ ਆ। ਕੀ ਆਪ ਜੀ ਨੇ ਇੰਨੀ ਕੁ ਖੇਚਲ ਕੀਤੀ ਵੀ ਉਹਦੇ ਬਾਰੇ ਤੁਸੀਂ ਪੜਤਾਲ ਕਰ ਲੈਂਦੇ ਵੀ, ਮਤਲਬ ਕਾਗਜ਼ਾਂ ਬਾਰੇ ਵੀ ਕੀ ਸੱਚਾਈ ਆ ਮਕਾਨ ਦੇ ਬਾਰੇ, ਮਤਲਬ ਕਿਉਂਕਿ ਮੈਂ ਪਹਿਲਾਂ ਬਿੱਲ ਸੁਣ ਲਓ ਨਾ ਗੱਲ, ਮੈਂ ਉਸ ਮਸਲੇ ਦੀ ਸਾਰੀ ਪੜਤਾਲ ਕਰਕੇ ਫਿਰ ਆਪ ਜੀ ਨੂੰ ਫੋਨ ਲਾਇਆ, ਕਿਉਂਕਿ ਮੈਂ ਜਾਣਨਾ ਜ਼ਰੂਰੀ ਸਮਝਿਆ ਵੀ ਕੀ ਤੁਸੀਂ ਜਿਹੜੀ ਤੁਹਾਡੇ ਪੇਜ ਤੋਂ ਵੀਡੀਓ ਪਾਈ ਉਹ 'ਚ ਸੱਚਾਈ ਤਾਂ ਨਹੀਂ। ਪਰ ਜਦੋਂ ਮੈਂ ਕਾਗਜ਼ਾਤ ਦੇਖਿਆ, ਕਾਗਜ਼ਾਤਾਂ ਦੇ ਮੁਤਾਬਕ ਤਾਂ ਇਹ ਬਿਲਕੁਲ ਹੀ ਝੂਠੀ ਆ ਜੋ ਵੀਡੀਓ 'ਚ ਬੋਲ ਰਹੀਆਂ ਨੇ ਔਰਤਾਂ, ਕਿਉਂਕਿ ਮਤਲਬ ਇਹ ਤਾਂ ਕਾਗਜ਼ਾਤ ਸਾਰੇ ਅੰਤਕਾਲ ਤਾਂ ਕੀ ਬਣ ਕੇ ਸਾਰੇ ਕਾਗਜ਼ ਆ ਉਹਦੇ ਕੋਲੇ, ਮਤਲਬ ਇੱਕ ਮਿੰਟ, ਕਾਗਜ਼ ਹੋਣਗੇ ਆਪਾਂ ਮੰਨਦੇ ਆ, ਆਪਾਂ ਇਹ ਨਹੀਂ ਕਹਿੰਦੇ ਕਾਗਜ਼ ਨਹੀਂ ਹੋਣੇ। ਜੇ ਅਧਿਕਾਰ ਬਣਦਾ, ਜਿਹੜੀ ਗੱਲ ਮਾਤਾ ਨੇ ਕਹੀ ਆ ਵੀ ਉਹਨਾਂ ਨੂੰ ਕੁੱਟਮਾਰ ਕਰਕੇ ਬੰਦੂਆ ਬਣਾ ਕੇ ਸਮਾਨ, ਤੁਸੀਂ ਗੱਲ ਸੁਣੋ ਜੀ, ਦੋਸ਼ ਲਾਉਣ ਤੋਂ ਆਪਾਂ ਕਿਸੇ ਨੂੰ ਨਹੀਂ ਰੋਕ ਸਕਦੇ, ਸੰਸਾਰ ਦੇ ਵਿੱਚ ਹਰੇਕ ਦੇ ਕੋਲੇ ਖੁੱਲੇ ਅਧਿਕਾਰ ਨੇ ਕਿ ਉਹ ਦੋਸ਼ ਲਾ ਸਕਦਾ, ਪਰ ਦੋਸ਼ਾਂ ਨੂੰ ਸਾਬਤ ਕਰਨਾ ਇੱਕ ਵੱਖਰਾ ਵਿਸ਼ਾ ਹੋ ਜਾਂਦਾ। ਕੀ ਮਤਲਬ ਉਹ ਸਾਬਤ ਕਰ ਸਕਦੇ ਨੇ ਕਿ ਇਦਾਂ ਦਾ ਵਕੀਰਾਂ ਨਾਲ ਹੋਇਆ ਵਾ ਜੀ? ਉਹ ਕਹਿੰਦੇ ਅਸੀਂ ਸਾਬਤ ਕਰਨ ਨੂੰ ਤਿਆਰ ਬੈਠੇ ਆ। ਨਹੀਂ ਦੇਖੋ, ਸਾਬਤ ਕਰਨ ਨੂੰ ਤਿਆਰ ਬੈਠੇ ਆ, ਤੁਸੀਂ ਜਿਹੜੇ ਮਤਲਬ ਉਹ ਬੋਲ ਰਹੇ ਨੇ ਭੈਣ ਜੀ, ਉਹਨਾਂ ਨੇ ਦੇਖੋ ਕਿੰਨਾ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਬੋਲਿਆ ਗਲਤ, ਕਹਿੰਦੇ ਮਤਲਬ ਮੈਂ ਮੇਰਾ ਤਾਂ ਕਲਗੀ ਵਾਲੇ ਨਾਲ ਵਿਆਹ ਹੋਇਆ ਵਾ। ਬਾਬਾ ਜੀ ਇੱਕ ਗੱਲ ਸੁਣੋ ਮੇਰੀ, ਵੀ ਤੁਸੀਂ ਉਹ ਗੱਲ ਦਾ ਸਾਰੀ ਦਾ ਚੱਕੋ ਨਾ ਵੀ ਮੁੱਢ ਕਿੱਥੋਂ ਚੱਲਿਆ। ਦੇਖੋ ਜੀ, ਜਥੇਬੰਦੀ ਦਾ ਕੰਮ ਹੈਗਾ ਬੇਅਦਬੀਆਂ ਦੇ ਪਰਚੇ ਦਰਜ ਕਰਾਉਣਾ, ਬੇਅਦਬੀਆਂ ਦਾ ਮੁੱਦਾ ਜਦੋਂ ਆਉਂਦਾ ਅਸੀਂ ਉਹਨੂੰ ਅਣਦੇਖਿਆ ਨਹੀਂ ਕਰਦੇ, ਇਹ ਇੱਕ ਵੱਡਾ ਬੇਅਦਬੀ ਦਾ ਇਸ਼ੂ ਹੈਗਾ ਵਾ, ਇਸ ਲਈ ਇਸ ਇਸ਼ੂ ਨੂੰ ਬਿਲਕੁਲ ਅਸੀਂ ਅਣਦੇਖਿਆ ਨਹੀਂ ਕਰ ਸਕਦੇ। ਜਿਹੜੇ ਦਸਮ ਪਿਤਾ ਦਸ਼ਮੇਸ਼, ਮੇਰੀ ਗੱਲ ਸੁਣੋ ਇੱਕ ਮਿੰਟ, ਬੇਨਤੀ ਸੁਣੋ ਤੁਸੀਂ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਸ਼ਮੇਸ਼ ਪਿਤਾ ਦਾ ਦਰਜਾ ਦਿੱਤਾ ਸਾਰੀ ਸਿੱਖ ਕੌਮ ਨੇ, ਤੇ ਕਿਸੇ ਕੋਲੇ ਅਧਿਕਾਰ ਨਹੀਂ ਹੈਗਾ ਕਿ ਉਹ ਮਤਲਬ ਗੁਰੂ ਗੋਬਿੰਦ ਸਿੰਘ ਜੀ ਬਾਰੇ ਮਤਲਬ ਇੱਦਾਂ ਕਹੇ ਕਿ ਮੇਰਾ ਤਾਂ ਵਿਆਹ ਹੋਇਆ ਵਾ। ਅੱਛਾ ਜੀ, ਤੇ ਉਹਦੇ ਵਿੱਚ ਤੁਸੀਂ ਜਿਹੜੀ ਬਣਦੀ ਕਾਰਵਾਈ ਕਰਵਾ ਦਿਓ ਉਹਨਾਂ ਤੇ, ਉਹ ਕਰਵਾ ਦਿਆਂਗੇ, ਪਰ ਮਤਲਬ ਜੋ ਮਤਲਬ ਤੁਸੀਂ ਹੁਣ ਮਤਲਬ ਵੀਡੀਓ ਪਾਈ ਆ, ਮਤਲਬ ਬਦਨਾਮੀ ਵਾਲਾ ਮਤਲਬ ਜਿਹੜਾ ਦਾਇਰਾ ਵਾ, ਤੁਸੀਂ ਇੱਕ ਤੁਸੀਂ ਕੋਈ ਪੱਤਰਕਾਰ ਹੋ ਪਹਿਲੇ ਤਾਂ ਦੱਸੋ ਨਾ ਮੈਨੂੰ, ਕੋਈ ਪੱਤਰਕਾਰ ਹੋ ਤੁਸੀਂ? ਤੁਸੀਂ ਤਾਂ ਵੀ ਤੁਸੀਂ ਵੀਰ ਕੋਈ ਮੀਡੀਆ ਤੋਂ? ਹੈਲੋ ਜੀ, ਹੈਲੋ ਜੀ, ਹੈਲੋ ਹੈਲੋ, ਹਾਂਜੀ, ਮੈਂ ਕਿਹਾ ਜੀ ਤੁਸੀਂ ਮੀਡੀਆ ਤੋਂ? ਨਹੀਂ ਬਾਬਾ ਜੀ, ਮੈਂ ਮੀਡੀਆ ਤੋਂ ਨਹੀਂ ਗਾ, ਮੇਰਾ ਆਪਣਾ ਪੇਜ ਆ ਮਹਾਰਿਸ਼ੀ ਭਗਵਾਨ ਵਾਲਮੀਕ ਸਰਵ ਸਾਂਝਾ ਕੇਂਦਰ ਟਰੱਸਟ ਤੋਂ, ਯੂਥ ਵਿੰਗ ਚੇਅਰਮੈਨ ਪੰਜਾਬ। ਤੁਸੀਂ ਹੁਣ ਮੇਰੀ ਬੇਨਤੀ ਸੁਣੋ, ਅਗਰ ਤੁਸੀਂ ਮੀਡੀਆ ਤੋਂ ਨਹੀਂ ਵੀ ਹੈਗੇ ਤਾਂ ਵੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਦੋਂ ਕੋਈ ਨਿਊਜ਼ ਸੱਚਾਈ ਦੇ ਬੇਸ ਤੇ ਕੋਈ ਵੀ ਲਾਉਣਾ ਤਾਂ ਦੋਨਾਂ ਤਰ੍ਹਾਂ ਦਾ ਪੱਖ ਨਿਊਜ਼ ਦੇ ਵਿੱਚ ਲੈਣਾ ਜ਼ਰੂਰੀ ਹੁੰਦਾ। ਤੁਸੀਂ ਇਹ ਕਹਿ ਰਹੇ ਆ ਵੀ ਅਸੀਂ ਕੀ, ਤੁਸੀਂ ਉਹਨਾਂ ਦਾ ਪੱਖ ਲਿਆ ਜਸਵਿੰਦਰ ਸਿੰਘ ਘੋਲੀਆ ਦਾ? ਮੇਰੀ ਗੱਲ ਸੁਣੋ, ਤੁਸੀਂ ਇਸ ਚੀਜ਼ ਦਾ ਦੋਵਾਂ ਤਰ੍ਹਾਂ ਦਾ ਪੱਖ ਲਿਆ ਵਾ? ਬਿਲਕੁਲ ਜੀ ਬਿਲਕੁਲ, ਮੇਰੀ ਗੱਲ ਹੋਈ ਆ ਪਹਿਲਾਂ ਉਹਨਾਂ ਨਾਲ, ਉਹਨਾਂ ਨੂੰ ਬੁਲਾਇਆ ਗਿਆ ਕਿ ਆ ਕੇ ਸਾਡੇ ਤੋਂ ਗਲਤੀ ਦਾ ਅਹਿਸਾਸ ਕਰੋ, ਆ ਕੇ ਜਥੇਬੰਦੀ ਕੋਲ ਪੁਰ ਨਹੀਂ ਆਏ ਤਾਂ ਲਿਖਤੀ ਦਰਖਾਸਤ ਦੇ ਤੌਰ ਤੇ ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਕਰਵਾ ਰਹੀ ਹੈ ਜਥੇਬੰਦੀ, ਉਹਨਾਂ ਨੂੰ ਮੌਕਾ ਦਿੱਤਾ ਗਿਆ ਸੀ ਵੀ ਆਓ ਸਾਡੇ ਕੋਲ ਪੇਸ਼ ਹੋਵੋ। ਬਾਬਾ ਜੀ ਤੁਸੀਂ ਉਹਨਾਂ ਨੂੰ ਕਾਰਵਾਈ ਕਰਵਾ ਲਓ, ਬਹੁਤ ਵਧੀਆ ਗੱਲ ਆ, ਕਰਵਾਓ ਉਹਦੇ ਚ ਆਪਾਂ ਜਿਹੜੀ ਆ ਗੱਲ ਵੀ ਘਰ ਬਣਦਾ, ਤੁਸੀਂ ਮੈਨੂੰ ਦੱਸ ਦਿਓ ਵੀ ਕੀ ਗੱਲ ਆ। ਹਾਂਜੀ, ਦੋਤੀਆਂ
ਕੇ ਪਾਇਆ ਗਿਆ, ਇਹ ਲਾਈਟ ਬੰਦ ਆ ਵਾ ਕੀ ਕਹਿ ਰਹੇ ਹੋ? ਜਿਹੜੀ ਉਹ ਮਾਤਾ ਕਹਿੰਦੀ ਆ ਮੇਰੀਆਂ ਇੱਕ ਨਾ ਤੁਹਾਡੀ ਆਵਾਜ਼ ਨਹੀਂ ਕਲੀਅਰ ਆ ਰਹੀ। ਹੈਲੋ ਬਾਬਾ ਜੀ, ਮੈਂ ਕਿਹਾ ਜਿਹੜੀ ਗੱਲ ਉਹਨਾਂ ਨੇ ਕਹੀ ਆ ਮਾਤਾ ਨੇ ਵੀ ਮਹਿੰਦੀ ਆਏ ਕੁੱਟਮਾਰ ਕੀਤੀ ਅੰਦਰ, ਉਹ ਰਾਈਟ ਆਉਂਦਾ ਹੈ? ਦੇਖੋ ਉਹ ਪ੍ਰੂਵ ਕਰੇ ਨਾ ਮਾਤਾ, ਮਤਲਬ ਉਹਦੇ ਪਹਿਲਾਂ ਤਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਵੀ ਸਿਆਣੇ ਹੋ, ਅੱਜ ਕੋਈ ਹਾਂਜੀ ਸਮਾਂ ਕੋਈ ਬੈਕਵਰਡ ਸਮਾਂ ਨਹੀਂ ਰਹਿ ਗਿਆ। ਅਗਰ ਕਿਸੇ ਨਾਲ ਹਾਂਜੀ ਝਗੜਾ ਹੁੰਦਾ ਤਾਂ ਸਮਾਜ ਸੇਵੀ ਜਥੇਬੰਦੀਆਂ ਕੋਲੇ ਅਗਰ ਕੋਈ ਗੁਹਾਰ ਲਾਵੇ ਆਪਣੀ ਦੱਸੇ ਪੁਕਾਰ ਕਰੇ ਤਾਂ ਚੱਲਦਾ ਸਾਫ਼ ਬਾਬਾ ਜੀ, ਦਵਾਉਣ ਲਈ ਜੇ ਉਹਨਾਂ ਨੇ ਪੀੜਤ ਧਿਰ ਦੀ ਸੁਣਵਾਈ ਹੋ ਕੇ ਤੁਰੰਤ ਦੋਸ਼ੀ ਧਿਰ ਤੇ ਪਰਚੇ ਦਰਜ ਹੋ ਜਾਂਦੇ ਆ। ਬਾਬਾ ਜੀ ਦੇਖੋ ਉਸ ਹੁਣ ਤੋਂ ਤੱਕ, ਪਹਿਲਾਂ ਉਸ ਤੋਂ ਇੱਕ ਪਹਿਲਾਂ ਇੱਕ ਬੇਨਤੀ ਸੁਣੋ ਵੀਰ ਹੋ। ਨਾ, ਬੇਨਤੀ ਹਾਂਜੀ ਸੁਣੋ, ਹੁਣ ਤੱਕ ਮੌਨ ਕਿਉਂ ਰਹੇ ਹੋ? ਹੁਣ ਅਗਰ ਘੋਲੀਆ ਸਾਹਿਬ ਦਾ ਜਾਂ ਸਿੱਖ ਜਥੇਬੰਦੀ ਨੇ ਆ ਬੇਅਦਬੀ ਦਾ ਮੁੱਦਾ ਚੱਕਿਆ ਤਾਂ ਹੁਣੀ ਉਹਨਾਂ ਨੂੰ ਇਹ ਸਰਬਜੀਤ ਕੌਰ ਦੇ ਨਾਲ ਖੜ ਕੇ ਬਾਬਾ ਬੋਲਣ ਦਾ ਜੀ ਉਸ ਮਤਲਬ ਤੋਂ ਯਾਦ ਆ ਪਹਿਲਾਂ ਗਿਆ। ਹੈਲੋ ਜੀ, ਲੈਣ ਦੇਣ ਦੇ ਸੰਬੰਧ ਚ ਜਿਹੜੀ ਕੁਲਵੰਤ ਕੌਰ ਵੱਲੋਂ ਹੋਈ ਆ ਉਹ ਨਹੀਂ ਤੁਹਾਡੇ ਕੋਲੇ ਆਈ? ਹਾਂਜੀ, ਜਿਹੜੀ ਕੁਲਵੰਤ ਕੌਰ ਵੱਲੋਂ ਐਪਲੀਕੇਸ਼ਨ ਪਾਈ ਗਈ ਆ ਉਹ ਨਹੀਂ ਤੁਹਾਡੇ ਕੋਲੇ ਆਈ? 11 ਮਹੀਨੇ ਕੰਮ ਕਰਵਾਉਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਗਏ? ਦੇਖੋ ਮੇਰੇ ਕੋਲੇ 4 ਐਫੀਡੈਵਿਟ ਪਏ ਆ ਬਿਰਧ ਆਸ਼ਰਮ ਦੇ, ਜਿਹਦੇ ਚੋਂ ਦੋਸ਼ ਲਾ ਰਹੇ ਆ ਬਜ਼ੁਰਗ ਕਿ ਸਾਡਾ 37,000 ਰੁਪਇਆ ਲੈ ਕੇ ਤੇ ਭੈਣ ਜੀ ਸਰਬਜੀਤ ਕੌਰ ਜੇ ਭੈਣ ਹੈਗੇ ਨੇ ਇਹ ਲੈ ਕੇ ਚਲੇ ਗਏ ਨੇ, ਤੇ ਮਤਲਬ ਉਹ ਗਿਣ ਕੇ ਲੈ ਕੇ ਗਏ ਨੇ ਵੀ ਮਤਲਬ ਉਹ ਸਾਰੇ ਐਫੀਡੈਵਿਟ ਨੇ 4-5 ਸਾਡੇ ਕੋਲੇ। ਬਾਬਾ ਜੀ ਇਹਦਾ ਪੜਤਾਲ ਦਾ, ਐਫੀਡੈਵਿਟ ਦੇਖੋ ਇਹਦਾ ਪੜਤਾਲ ਦਾ ਵਿਸ਼ਾ ਹੋ ਗਿਆ ਨਾ, ਉਹ ਤਾਂ ਬਾਬਾ ਜੀ ਪੜਤਾਲ ਹੋਊਗੀ ਤੇ ਬਸ ਦੋਵਾਂ ਸਾਰੀ ਪੜਤਾਲ ਤਾਂ ਤੇ ਸਾਰੀ ਮੈਂ ਹੋ ਤਾਂ ਆਪ ਜੀ ਨੂੰ ਇਹ ਗਈ ਗੱਲ ਕਹਿਣਾ ਵੀ ਜਦੋਂ ਤੁਸੀਂ ਮੀਡੀਆ ਤੋਂ ਨਹੀਂ ਹੈਗੇ ਤਾਂ ਕਮ ਸੇ ਕਮ ਤੁਹਾਨੂੰ ਇਹਨਾਂ ਦਾ ਪੱਖ ਸੁਣਨਾ ਬਣਦਾ ਸੀ ਕਿ ਨਹੀਂ ਜਸਵਿੰਦਰ ਸਿੰਘ ਘੋਲੀਏ ਦਾ? ਬਾਬਾ ਜੀ ਇੱਕ ਮਿੰਟ ਗੱਲ ਸੁਣੋ, ਉਸ ਤੋਂ ਪਹਿਲਾਂ ਜਸਵਿੰਦਰ ਸਿੰਘ ਨੇ ਮੇਰੀ 4-5 ਵਾਰੀ ਨਾਲ ਰਹਿੰਦੇ ਹੋ, ਜਿਹੜਾ ਆਪਣੇ ਜਲੋ ਬੀਬੀ ਤੇ ਤੁਸੀਂ ਕਾਰਵਾਈ ਕਰਵਾਓ, ਜਿਹੜਾ ਆਪਾਂ ਸ੍ਰੀ ਸਾਹਿਬ ਗਾਤਰਾ ਪਾਉਣੇ ਗੁਰੂ ਸਾਹਿਬ ਦੀ ਦਿੱਤੀ ਹੋਈ ਮੋਹਰ, ਉਹਦੇ ਨਾਲੋਂ ਵੱਡੀ ਮੋਹਰ ਜਥੇਬੰਦੀ ਦੀ ਗੁਰੂ ਸਾਹਿਬ ਦੀ ਦਿੱਤੀ ਹੋਈ ਮੋਹਰ ਵੱਡੀ ਆ? ਦੇਖੋ ਸਿੱਖ ਜਥੇਬੰਦੀਆਂ ਅਗਰ 5 ਕਕਾਰ ਪਾਉਂਦੀਆਂ ਨੇ ਤਾਂ ਜੇ ਅਗਰ ਕੋਈ ਲੋਗੋ ਜਾਂ ਮਤਲਬ ਮੈਂ ਤੁਹਾਡੇ ਇੱਕ ਇਸ਼ਾਰਾ ਸਮਝ ਰਿਹਾ, ਤੁਸੀਂ ਪਹਿਲਾਂ ਵੀ ਸਾਡੇ ਇੱਕ ਸਿੰਘ ਕੋਲੇ ਜ਼ਿਕਰ ਕੀਤਾ ਜੇ ਕੋਈ ਲੋਗੋ ਲਾ ਕੇ ਰੱਖਦੇ ਨੇ ਜਸਵਿੰਦਰ ਸਿੰਘ ਕੋਲੀਆ, ਹਾਂਜੀ ਉਹ ਲਾਉਂਦੇ ਨੇ ਤਾਂ ਕਿਸਾਨ ਜਥੇਬੰਦੀਆਂ ਸਿੱਖ ਜਥੇਬੰਦੀਆਂ ਸਾਰੇ ਮਤਲਬ ਖੰਡਾ ਵੀ ਲਾ ਲੈਂਦੇ ਨੇ ਤਾਂ ਉਹ ਇੱਕ ਸਿੱਖ ਧਾਰਮਿਕ ਵਿਸ਼ਾ, ਉਹ ਧਾਰਮਿਕਤਾ ਦੇ ਦਾਇਰੇ ਵਿੱਚ ਅਸੀਂ ਧਾਰਮਿਕ ਸੰਸਥਾਵਾਂ ਉਹਨਾਂ ਤੋਂ ਜਵਾਬਦੇਹੀ ਲੈ ਸਕਦੇ ਹਾਂ, ਨਾ ਕਿ ਤੁਸੀਂ ਜਵਾਬਦੇਹੀ ਲਓਗੇ। ਨਹੀਂ ਬਾਬਾ ਜੀ, ਪੁੱਛ ਜਵਾਬ ਸਵਾਲ ਕਰਨ ਦਾ ਤਾਂ ਹਰ ਇੱਕ ਬੰਦੇ ਕੋਲੇ ਅਧਿਕਾਰ ਆ ਤੁਹਾਡੇ ਕੋਲੇ ਸਵਾਲ ਅਧਿਕਾਰ ਕਰਨ ਦਾ। ਹੈਗਾ ਪਰ ਇਹ ਨਿਰਾਪੁਰਾ ਮਤਲਬ ਇਦਾਂ ਦਾ ਵਿਰੋਧੀ ਪੱਖ ਨਾ ਬਣਾਓ, ਨਹੀਂ ਨਹੀਂ ਬਾਬਾ ਜੀ ਤੁਸੀਂ ਵੀ ਵਿਰੋਧੀ ਨਿਰਪੱਖ ਪੱਖ ਹੋ ਕੇ ਨਿਰਪੱਖ ਤੁਸੀਂ ਹੋ ਵੀ ਕੇ ਗਵਰਨਰ ਨੂੰ ਚਲਾਉਣਾ ਆਉਂਦਾ ਸੀ ਤੁਹਾਡਾ, ਗੱਲ ਸੁਣੋ ਯਾਰ ਇੱਕ ਮਿੰਟ, ਜਿਹੜੀ ਉਹ ਮਾਤਾ ਬੋਲ ਰਹੇ ਨੇ ਉਹ ਮਾਤਾ ਅਗਰ ਸਚਾਈ ਹੈਗੀ, ਅਗਰ ਉਹਨਾਂ ਕੋਲ ਐਵੀਡੈਂਸ ਹੈਗੇ ਨੇ ਤਾਂ ਅਜੇ ਵੀ ਉਹ ਕੰਪਲੇਂਟ ਦੇਣ ਤੇ ਆਪਣੇ ਸਬੂਤ ਸਾਨੂੰ ਕੀ ਦੇਣੇ ਆ? ਉਹ ਪੁਲਿਸ ਨੂੰ ਦੇਣ ਤੇ ਆਪਣਾ ਮਤਲਬ ਕਾਰਵਾਈ ਕਰਵਾ ਲੈਣ? ਫਿਰ ਪੜਤਾਲ ਦਾ ਉਹ ਤਾਂ ਫਿਰ ਵਿਸ਼ਾ ਪੜਤਾਲ ਦਾ ਰਹਿ ਗਿਆ ਨਾ, ਹੁਣ ਆਪੇ ਪੜਤਾਲ ਹੋ ਜੂਗੀ। ਅਗਰ ਇਹਦੇ ਚ ਸਚਾਈ ਹੋਊਗੀ, ਇਹਦੇ ਚ ਸਚਾਈ ਹੋਊਗੀ ਤਾਂ ਕਾਰਵਾਈ ਹੋ ਜੂਗੀ, ਇਹਦੇ ਚ ਕਿਹੜੀ ਝੂਠ ਵਾਲੀ ਗੱਲ ਆਈ? ਤੇ ਜਦੋਂ ਹੁਣ ਮਤਲਬ ਤੁਹਾਡੇ ਕੋਲ ਕੋਈ ਪੁਖਤਾ ਐਵੀਡੈਂਸ ਹੀ ਨਹੀਂ ਸੀ ਤਾਂ ਤੁਸੀਂ ਕਮ ਸੇ ਕਮ ਇੱਕ ਸਿੰਘ ਦੇ ਨਾਲ ਮਤਲਬ ਤਾਂ ਪੱਕ ਲੈਂਦੇ ਹੋ ਤਾਂ ਨਹੀਂ ਮਤਲਬ ਪੱਕ ਲੈਂਦੇ? ਬਾਬਾ ਜੀ ਬਾਬਾ ਜੀ ਮੇਰੀ ਇੱਕ ਮਿੰਟ ਗੱਲ ਸੁਣੋ, ਜਦੋਂ ਆਪਾਂ ਕੋਈ ਵੀ ਜਗ੍ਹਾ ਜਾਂ ਕੁਛ ਵੀ ਲੈਨੇ ਆ ਉਸ ਤੋਂ ਪਹਿਲਾਂ ਜੇ ਰੌਲੇ ਵਾਲੀ ਜਗ੍ਹਾ ਤਾਂ ਉਹਦੇ ਚ ਕੋਰਟ ਦੀ ਮਨਜ਼ੂਰੀ ਹੁੰਦੀ ਆ ਜਾਂ ਨਹੀਂ ਹੁੰਦੀ ਗੀ? ਦੇਖੋ ਜੀ ਮੈਂ ਇਹਨਾਂ ਗੱਲਾਂ ਬਾਰੇ ਨਹੀਂ ਪਤਾ, ਮੇਰੇ ਹੱਥ 'ਚ ਸਾਰੇ ਡਾਕੂਮੈਂਟ ਪਏ ਨੇ, ਰਜਿਸਟਰੀ ਪਈ ਆ, ਇੰਤਕਾਲ ਪਿਆ ਵਾ, ਸਾਰੇ ਕਾਗਜ਼ਾਤ ਮੇਰੇ ਹੱਥ 'ਚ ਪਏ ਨੇ, ਬਿਜਲੀ ਦਾ ਬਿੱਲ, ਈਵਨ ਕਿ ਸਾਰੇ ਡਾਕੂਮੈਂਟ ਪਏ ਨੇ ਮੇਰੇ ਹੱਥ 'ਚ। ਬਾਬਾ ਜੀ ਸਾਰਾ ਕੁਝ ਹੋਣ ਤੇ ਧੱਕੇ ਨਾਲ ਕੱਢ ਸਕਦੇ ਆਪਾਂ ਕਿਸੇ ਨੂੰ ਵੀ? ਦੇਖੋ ਇਹ ਵਿਸ਼ੇ ਦੇ ਬਾਰੇ ਮੈਂ ਬੋਲੂਗਾ ਹੀ ਕੁਛ ਨਹੀਂ ਕਿਉਂਕਿ ਜਦੋਂ ਮੈਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ। ਤੇ ਬਾਬਾ ਜੀ ਫਿਰ ਉਹੀ ਗੱਲ ਨਾ, ਉਹ ਮਾਤਾ ਨੇ ਜਿਹੜੀ ਗੱਲ ਬੋਲੀ ਤੁਸੀਂ ਇਹ ਦੱਸੋ, ਤੁਸੀਂ ਮੈਨੂੰ ਇਹ ਜਵਾਬ ਦਿਓ ਜੋ ਇੰਤਕਾਲ ਆ ਜਾਂ ਮਤਲਬ ਸਾਰੇ ਜੈਨੂਅਨ ਡਾਕੂਮੈਂਟ ਮੇਰੇ ਹੱਥ 'ਚ ਹੈਗੇ ਨੇ, ਇਹ ਝੂਠੇ ਕੋਈ ਤਿਆਰ ਕਰ ਸਕਦਾ ਵਾ? ਤੇ ਬਾਬਾ ਜੀ ਉਹਨੂੰ ਉਹ ਸਾਫ ਕਰਨ, ਉਹ ਵੀ ਕਰਨ, ਤੁਸੀਂ ਲਓ ਮੇਰੇ ਤੋਂ ਡਾਕੂਮੈਂਟ, ਆ ਜਾਓ ਮੈਂ ਤੁਹਾਨੂੰ ਬੁਲਾ ਲੈਣਾ, ਮੇਰੇ ਤੋਂ ਡਾਕੂਮੈਂਟ ਲਓ, ਪ੍ਰੂਫ ਕਰੋ ਕਿ ਡਾਕੂਮੈਂਟ ਝੂਠੇ ਨੇ ਤੇ ਕਾਰਵਾਈ ਕਰਵਾਓ। ਬਾਬਾ ਜੀ ਮੈਨੂੰ ਇਹਦੇ ਚ ਉਹਦਾ ਪੜਤਾਲ ਦਾ ਵਿਸ਼ਾ ਆਪੇ, ਉਹ ਮਾਤਾ ਐਪਲੀਕੇਸ਼ਨ ਦਊਗੀ ਤੇ ਐਪਲੀਕੇਸ਼ਨ ਦੇ ਆਧਾਰ ਤੇ ਉੱਥੇ ਆਪੇ ਆਪ ਦਾ ਤੁਸੀਂ ਕੰਮ ਸੇ ਕੰਮ ਵੀ ਜਦੋਂ ਤੁਸੀਂ ਮੀਡੀਆ ਤੋਂ ਨਹੀਂ ਹੈਗੇ ਤਾਂ ਤੁਸੀਂ ਇਹ ਤਾਂ ਸੋਚੋ ਨਾ ਕਿ ਤੁਸੀਂ ਸਮਾਜ ਕਮਾਣਾ ਨਹੀਂ ਕਰ ਰਹੇ ਹੋ ਇੱਕ ਗੁਰਸਿੱਖ ਦੀ, ਬਾਬਾ ਉਹ ਵੀ ਇੱਕ ਆਮ ਗੁਰਸਿੱਖ ਨਹੀਂ, ਉਹ ਜਥੇਬੰਦੀਆਂ ਨਾਲ ਜੁੜਿਆ ਹੋਇਆ ਸਿੰਘ। ਬਾਬਾ ਜੀ ਇੱਕ ਮਿੰਟ ਗੱਲ ਸੁਣੋ, ਉਹਨਾਂ ਤੇ ਜਿਹੜੇ ਇੱਕ ਹੋਰ ਰਿਕਾਰਡਿੰਗਾਂ ਵਾ 2-3 ਤੁਹਾਨੂੰ ਮੈਂ ਉਹ ਦੇ ਦੂੰਗਾ, ਉਹਨਾਂ ਦੇ ਆਧਾਰ ਤੇ ਕੀ ਕਰੋਗੇ ਤੁਸੀਂ?
ਸਰਬਜੀਤ ਕੌਰ ਨੇ ਕੱਲ ਵੀਡੀਓ ਬਣਾ ਕੇ ਭੇਜੀ ਆ ਵੀ ਚੰਨੂ ਵਾਲੇ ਪਿੰਡ ਤੋਂ ਫੋਨ ਆਇਆ ਉਹਨਾਂ ਕੋਲੇ ਰਿਕਾਰਡਿੰਗ ਹੋਈ ਆ ਵੀ ਜਸਵਿੰਦਰ ਸਿੰਘ ਘੋਲੀਏ ਨੇ ਇਸ ਤਰ੍ਹਾਂ ਕਰਕੇ ਉੱਥੇ ਕੋਈ ਗੁਰੂ ਘਰ ਦੇ ਮਸਲੇ ਦੇ ਵਿੱਚ ਪਤਾ ਨੀ ਕੀ ਲੈਣ ਦੇਣ ਕੀਤਾ ਇਸ ਤਰ੍ਹਾਂ ਦੀ ਗੱਲ ਦੀ ਰਿਕਾਰਡਿੰਗ ਆ ਉਹਨਾਂ ਕੋਲੇ ਉਹਦੇ ਚ ਕੀ ਕਰੋਗੇ ਫਿਰ ਤੁਹਾਨੂੰ ਮੈਂ ਸਾਰੀ ਰਿਕਾਰਡਿੰਗ ਉਹ ਸੈਂਡ ਕਰਾ ਕੇ ਦਿੰਦਾ ਸਮਾਜ ਜਦੋਂ ਕੰਮ ਕਰਦੇ ਨੇ ਨਾ ਲੋਕ ਤੁਸੀਂ ਵੀ ਇੱਕ ਸੰਸਥਾ ਨਾਲ ਜੁੜੇ ਹੋ ਤਾਂ ਉਰਲੀਆਂ ਪਰਲੀਆਂ ਗੱਲਾਂ ਸਮਾਜ ਦੇ ਵਿੱਚ ਬਹੁਤ ਹੁੰਦੀਆਂ ਨੇ ਗੱਲ ਹੁੰਦਾ ਕਿ ਸਾਲਤ ਕਰਨ ਦੀ ਤੁਸੀਂ ਮੇਰਾ ਨੰਬਰ ਨੋਟ ਕਰੋ ਜੀ ਮੈਨੂੰ ਰਿਕਾਰਡਿੰਗਾਂ ਭੇਜੋ ਮੈਂ ਦੇਖੂੰਗਾ ਉਹਦੇ ਚ ਕੀ ਹੈਗਾ ਵਾ ਬਾਬਾ ਜੀ ਉਹੀ ਆ ਨਾ ਫਿਰ ਸਾਬਤ ਕਰਨ ਲਈ ਸਾਰਾ ਕੁਝ ਜੇ ਉਹ ਲਓ ਜੀ ਤੁਸੀਂ ਨੰਬਰ ਨੋਟ ਕਰੋ ਮੇਰਾ ਮੇਰੇ ਨੰਬਰ ਤੇ ਮੈਨੂੰ ਵਟਸਐਪ ਤੇ ਭੇਜੋ ਰਿਕਾਰਡਿੰਗਾਂ ਮੇਰੀ ਗੱਲ ਸੁਣੋ ਸਮਾਜਿਕ ਤੌਰ ਤੇ ਜਿਹੜਾ ਬੰਦਾ ਆਪਦਾ ਪੱਖ ਲੈ ਕੇ ਦੇਖੋ ਬਾਬਾ ਜੀ ਹੁਣ ਤੁਸੀਂ ਮੀਡੀਆ ਦਾ ਲਾਇਸੈਂਸ ਤੁਹਾਡੇ ਕੋਲੇ ਨਹੀਂ ਬ੍ਰਦਰ ਹੈਗਾ ਮੇਰੀ ਗੱਲ ਸੁਣੋ ਤੁਸੀਂ ਇੱਕ ਪੱਖ ਲੈ ਕੇ ਕਹਿ ਰਹੇ ਨਾ ਇਹ ਗੱਲ ਬਾਬਾ ਜੀ ਨਹੀਂ ਤੁਸੀਂ ਮੀਡੀਆ ਦਾ ਤੁਸੀਂ ਚੈਨਲ ਤੇ ਤੁਸੀਂ ਆਪਣੇ ਫੇਸਬੁੱਕ ਪੇਜ ਤੇ ਖਬਰ ਲਾਦੀ ਤੁਹਾਨੂੰ ਪਤਾ ਹੈ ਕਿ ਨਿਊਜ਼ ਲਾਉਣ ਵੇਲੇ ਮੀਡੀਆ ਦਾ ਲਾਇਸੈਂਸ ਲੈਣਾ ਪੈਂਦਾ ਬਾਬਾ ਜੀ ਤੁਹਾਨੂੰ ਇਸ ਗੱਲ ਦਾ ਪਤਾ ਨਾ ਵੀ ਇੱਕ ਪੱਖ ਜੇ ਤੁਸੀਂ ਵੀ ਹੁਣ ਇੱਕ ਪੱਖ ਦੇਖ ਕੇ ਜੇ ਉਹ ਮਾਤਾ ਨਾਲ ਹੋਇਆ ਹੋਊਗਾ ਇਸ ਤਰ੍ਹਾਂ ਦਾ ਅਧਿਕਾਰ ਲਿਆਓ ਜੀ ਤੁਸੀਂ ਮੇਰਾ ਨੰਬਰ ਨੋਟ ਕਰੋ ਮਾਤਾ ਨੂੰ ਮੇਰੇ ਰਾਸਤੇ 'ਚ ਲਿਆਓ ਆਪਣੇ ਸਬੂਤ ਪੇਸ਼ ਕਰੇ ਜਥੇਬੰਦੀ ਕੋਲੇ ਬਤਾਓ ਦੱਸੋ ਕੀ ਉਹਨਾਂ ਦੀ ਬਾਬਾ ਜੀ ਮੈਨੂੰ ਮੈਨੂੰ ਆਉਣ ਦਾ ਕੋਈ ਨਹੀਂ ਗਾ ਠੀਕ ਹੈ ਨਾ ਜੀ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਉਹਦੇ ਮੁਤਾਬਕ ਉੱਥੇ ਆਪੇ ਹੁਣ ਆਪਾਂ ਦੱਸੋ ਇਹਦੇ 'ਚ ਕੀ ਕਰ ਰਹੇ ਜੇ ਸਾਡੇ ਕੋਲੇ ਪੱਖ ਹੀ ਨਹੀਂ ਕਲੀਅਰ ਹੈਗਾ ਸਾਡੇ ਕੋਲੇ